मेरे को तो सिर्फ 1000 रुपया है, मेकअप का समान तो होगा भी महंगा, जिन्हों ना दवाया की सोचूगी मेरे बारे। हूँ मैं काम तो लेट हो रहा, तू ए कर रोटी लिया छेती। ओ रोटी तो अजे तक मैं बनाई नहीं। जस मैं सारा दिन काम करता हाँ, कल तो डबल शिफ्ट भी लाई है, 2 घंटे सोया सिर्फ, तो हूँ तू रोटी भी नहीं तैयार करी मेरे वास्ते। की सोची जाना अगे बैठा यार, कितने खोया पाया बई। ना गरीबी है ना जी, इस साली बहुत कुत्ती चीज़ आ। मैं माँ नूं बथेरा कहा सीगा भी मैं ब्याह नहीं कराना हजे, मेरा ना धक्के नाल ब्याह करवा गई, आप तो मैं कल्ले नूं छड्ड के भागी, मैनू इत्थे छड्ड गई मरन नूं, रोज़ मरदा आ बई मैं हुण तां ना बई माँ की गोदी च सिर रख के रोण नूं दिल करदा, वह भी नहीं रो सकता यार मैं तो। ਉਹ ਜੱਸ ਯਾਰ ਤੂੰ ਦੱਸਤਾ ਦੇ ਲੈਣਾ ਕੀ ਆ, ਕਦੋਂ ਦਾ ਪੁੱਛੀ ਜਾਂਦਾ ਮੈਂ ਤੈਨੂੰ। ਓਹੋ 2 ਮਿੰਟ ਖੜ ਜਾ ਨਾ, ਹੁਣੇ ਦੱਸ ਦੇਣੀ ਆ। ਲੈ ਯਾਰ ਬੰਦਾ ਐਡੀ ਵੀ ਕੀ ਗੱਲ ਦੱਸਤਾ ਦਿੰਦਾ ਹੁੰਦਾ ਵੀ ਮੈਂ ਆਹ ਚੀਜ਼ ਲੈਣੀ ਆ। ਸਬਰ ਕਰੋ, ਬਸ 2 ਮਿੰਟ ਚ ਪਹੁੰਚਣ ਵਾਲੇ ਆਪਾਂ ਸ਼ਾਪ ਤੇ, ਅਬ ਆ ਗਏ ਚਲੋ। ਇੱਥੇ ਕੀ ਲੈਣਾ ਤੂੰ, ਆਹ ਸਮਾਨ ਲੈਣਾ ਸੀ ਤੂੰ ਯਾਰ, ਮੈਨੂੰ ਦੱਸਤਾ ਦਿੰਦੀ ਵੀ ਤੂੰ ਮੇਕਅਪ ਦਾ ਸਮਾਨ ਲੈਣਾ, ਇਸ ਚ ਕੀ ਹੋ ਜਾਣਾ ਸੀਗਾ। ਜੇ ਦੱਸ ਦਿੰਦੀ ਤਾਂ ਤੁਸੀਂ ਕਿਹੜਾ ਲੈ ਦੇਣਾ ਸੀ, ਤੁਹਾਨੂੰ ਤੁਹਾਡੇ ਕੰਮ ਤੋਂ ਹੀ ਫੁਰਸਤ ਨਹੀਂ ਹੈਗੀ, ਤੁਸੀਂ ਤਾਂ ਮੇਰੇ ਨਾਲ ਵੀ ਨਹੀਂ ਸੀ ਆਉਣਾ। ਭਾਜੀ ਉਹ ਦਿਓ, ਹਾਂ ਡਿਓਡਰੈਂਟ। ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਨਾ ਆਇਆ, ਮੈਨੂੰ ਮੜਾ ਜਿਹਾ ਕੰਮ ਆ, ਤੂੰ ਇੰਨੇ ਲੈ ਸਮਾਨ, ਮੈਂ ਬਸ 2 ਮਿੰਟ 'ਚ ਆਇਆ, ਠੀਕ ਆ? ਠੀਕ, ਹਾਂ ਤੂੰ ਲੈ ਕੱਟ। ਫੇਸ ਪਾਊਡਰ ਦੇ ਨਾ। ਮੇਰੇ ਕੋਲ ਤਾਂ ਸਿਰਫ 1000 ਰੁਪਿਆ ਆ, ਮੇਕਅਪ ਦਾ ਸਮਾਨ ਤਾਂ ਹੋਊਗਾ ਵੀ ਮਹਿੰਗਾ, ਜਿਹਨੂੰ ਨਾ ਦਵਾਇਆ ਕੀ ਸੋਚੂਗੀ ਮੇਰੇ ਬਾਰੇ, ਅਜੇ ਨਵਾਂ ਨਵਾਂ ਪਿਆ ਹੋਇਆ, ਕੀ ਕਰਾਂ। ATM 'ਚ ਦੇਖ ਲਿਆ, ਇਹਨੇ ਵੀ ਹੁਣੇ ਟੁੱਟਣਾ ਦੀ, ਹੁਣ ਅੱਧੀ ਰਾਤ ਨੂੰ ਮੈਂ ਮੋਚੀ ਕਿੱਥੇ ਲੱਭਾਂ, 3-4 ਦਿਨ ਚੱਲਦੀ ਆ ਮਸਾਂ, ਹੁਣ ਫਿਰ ਗਠਾਣੀ ਪਊਗੀ। ਆ ਬਾਈ ਯਾਰ ਜੁੱਤੀ ਤਾਂ ਨਵੀਂ ਲੈ ਲਾ ਹੁਣ ਜੱਗੀ ਬਾਈ, ਇਹ 3 ਵਾਰ ਤਾਂ ਪਹਿਲਾਂ ਆ ਗਈ ਜੁੱਤੀ ਮੇਰੇ ਕੋਲ, ਇਹ 4ਵੀਂ ਵਾਰ ਆਈ ਆ ਹੁਣ, ਇਹ ਜੁੱਤੀ ਹੁਣ ਤੂੰ ਨਵੀਂ ਲੈ ਲਾ। ਲਵਾਂਗੇ ਯਾਰ ਨਵੀਂ ਵੀ ਲਵਾਂਗੇ, ਹਜੇ ਜ਼ਿੰਮੇਵਾਰੀਆਂ ਨੇ ਸਿਰ 'ਤੇ। ਜ਼ਿੰਮੇਵਾਰੀਆਂ ਜੱਗੀ ਬਾਈ ਖਤਮ ਨਹੀਂ ਹੁੰਦੀਆਂ ਜਿਉਂਦੇ ਬੰਦੇ ਦੀਆਂ, ਜ਼ਿੰਮੇਵਾਰੀਆਂ ਤਾਂ ਅਸੀਂ ਚੱਲੀ ਜਾਣਗੀਆਂ। ਚੱਲ ਜੇ ਤੂੰ ਕਹਿ ਰਿਹਾ ਲੈ ਲਾਂਗੇ ਫਿਰ। ਵੈਸੇ ਇੱਕ ਗੱਲ ਦੱਸ, ਤੂੰ ਅਸੀਂ ਜੀ ਠੰਡ 'ਚ ਰਾਤ ਨੂੰ ਬੈਠਾ ਆ ਇੱਥੇ, ਘਰੇ ਨਹੀਂ ਜਾਣਾ ਨੂੰ? ਮੇਰੀ ਵੀ ਮਜਬੂਰੀ ਆ, ਮੇਰੇ 'ਤੇ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ, 2 ਬੱਚੇ ਨੇ ਬਾਈ, ਜੇ ਉਹਨਾਂ ਕੁਛ ਬਚ ਕੇ ਲਿਜਾਵਾਂਗੇ ਤਾਂ ਘਰੇ ਲਿਜਾਵਾਂਗੇ। ਆ ਗਈ ਨਾ ਦੇਖ ਹੋਈ ਗੱਲ ਜ਼ਿੰਮੇਵਾਰੀਆਂ ਵਾਲੀ, ਜ਼ਿੰਮੇਵਾਰੀਆਂ ਨਹੀਂ ਬਿਠਾ ਰੱਖਿਆ ਤੈਨੂੰ ਵੀ ਇੱਥੇ। ਸਹੀ ਗੱਲ, ਆ ਲਓ ਭਾਈ ਹੋ ਗਈ ਜੁੱਤੀ। ਹੋ ਗਈ, ਕਿੰਨੇ ਪੈਸੇ ਹੋ ਗਏ? ਇਹਨਾਂ ਦੇ 50 ਰੁਪਏ ਹੋ ਗਏ ਜੱਗੀ ਬਾਈ। ਅੱਛਾ ਆ ਲੈ ਫੜ 100। ਅੱਛਾ ਆਪਾਂ ਫਿਰ ਕਰ ਲਾਂਗੇ 50, ਠੀਕ ਆ? ਚਲੋ ਕੋਈ ਗੱਲ ਨਹੀਂ ਬਾਈ। ਠੀਕ ਠਾਕ ਆ ਬਾਈ। ਉਹ ਹੋਰ ਬਾਈ ਕਾਲੇ, ਉਹ ਠੀਕ ਆ ਬਾਈ, ਠੀਕ ਠਾਕ ਵਧੀਆ, ਤੂੰ ਸੁਣਾ ਬਾਈ? ਜੁੱਤੀ ਦੇ ਬਾਈ ਆਪਣੀ। ਹਾਂ ਬਸ ਇਹ ਪੈਕ ਕਰ ਦਿਓ। ਲੈ ਲਿਆ ਸਮਾਨ? ਹਾਂਜੀ, ਉਹ 3500 ਦਾ ਬਿੱਲ ਬਣਾਇਆ ਇਹਨਾਂ ਨੇ। ਅੱਛਾ ਚਲੀ। ਹਾਂ ਵੈਸੇ ਤੁਸੀਂ ਕੱਲ ਸ਼ਾਮੀ ਘਰ ਕਿਉਂ ਨਹੀਂ ਆਏ? ਤੁਸੀਂ ਮੇਰਾ ਫੋਨ ਵੀ ਨਹੀਂ ਚੁੱਕਿਆ। ਯਾਰ ਐਕਚੁਅਲ 'ਚ ਨਾ ਕੱਲ੍ਹ ਦਿਨ 'ਚ ਵੀ ਕੰਮ ਕੀਤਾ ਅਤੇ ਕੱਲ੍ਹ ਓਵਰ ਟਾਈਮ ਲਾਇਆ,
डबल शिफ्ट लग गई मेरी तां करके लेट हो गया तैनूं दसना भी भुल गया मैनूं तो दस दिंदे ते गल पता की आ उत्थे ना फोन सबमिट करवा लैंदे ने जदों ड्यूटी पूरी हो जाती है शिफ्ट पूरी हो जाती है उस तो बाद फोन देंगे यूज करने लिए उस तो पहला फोन मिलता ही नहीं इस करके मैं तुम्हें दस नहीं सकिया कोई गल नहीं पर अगे तो मैं दस दिया करो हाँ हाँ कोई नहीं हजे आप नवे जुड़े हैं एक दूजे नाल जिमें जिमें टाइम लंघता जाऊगा हौली हौली एक दूजे समझना शुरू कर देंगे है ना कोई गल नहीं जल्दी जान जावांगे और वैसे मैं एक गल दसो तुम डबल शिफ्ट कदों कदों लाते हो होया कुछ नहीं तू मैनू ऐ दस भी तेने सूट लेना कोई या सैंडल चप्पल जुत्ती कुछ तो लेना होगा तुसी ऐ क्यों पूछ रहे हो ओ यार तेनू नहीं पूछूंगा होर किनू पूछूंगा ये सब मैं अच्छा ये गल है वैसे लेनी है तो मैं दोवें चीजा ने पर तुसी दसो कदों लेके चलोगे मैनू जदों तू कहे दस कदों चलिए कोई गल नहीं अगले हफ्ते चलदे हां ठीक ओ पूरी मैं तो दसने ही भूल गई ओ बिजली दा बिल आया सीगा 4500 रुपए तुसी बस ओ देख लियो हाँ हाँ कोई नहीं कदों आया बिल बस आज सवेरे ही आया सी ओके चल कोई नहीं बिल तो मैं भर दूंगा हूँ मैं काम तो लेट हो रहा तू ऐ कर रोटी ले आ छेती ओ रोटी तो अजे तक मैं बनाई नहीं जस मैं सारा दिन काम करदा हाँ कल तो डबल शिफ्ट भी लाई है 2 घंटे सोया सिर्फ तो हूँ तू रोटी भी नहीं तैयार करी मेरे वास्ते सॉरी मैं ना अच्छ काम करने से थोड़ा लेट होगी मैं बस हुने लेके आनी है तुसी 2 मिनट रुको मैं पहले चाह फड़ाउनी हुने चाचे रोटी बना के लेके आनी है रहन दे जस मैं उत्थे कुछ खा लूंगा हुन तू छड मैनूं जाण दे लेट हो जाऊंगा नहीं प्लीज सॉरी अगे तो नहीं होऊगा एवें प्लीज ओहो हुन तू इन्ना इमोशनल क्यों हो रही है कोई गल नहीं शाम नूं मिलदे आ हुन आपां छड तू हुण इह गल नूं हां जी इमोशनल ना हो बाली ओके पक्का नाराज नहीं होना मेरे नाल जस मैं क्यों नाराज होना तेरे नाल ज्यादा सोच रही हां तू इना ना सोच जी मेनू तो ऐ सीगा कि तुसी राती बड़ी लेट आए सीगे तो शायद आज तुसी छुट्टी ते होवोगे मैं तो तां करके रोटी नहीं बनाई कोई गल नहीं इना ना सोच तू आपा शाम नु ना डिनर ते चलदे हां कुछ वधिया खाने बाहर जाके अब नहीं नहीं तुसी आज शाम नु आओगे ना उदो तक ते मैं बड़ा वधिया जिहा डिनर रेडी करके रखूंगी चल ठीक शाम नु मिलदे हां ओके ਕੀ ਸੋਚੀ ਜਾਣਾ ਜੱਗੀ ਬੈਠਾ ਯਾਰ ਕਿੱਥੇ ਖੋਇਆ ਪਿਆ ਕੁਛ ਨਹੀਂ ਬਾਈ ਤੂੰ ਦੱਸ ਓਏ ਮੈਂ ਵੀ ਕੀ ਦੱਸਾਂ ਯਾਰ ਮਾੜੇ ਹਾਲਾਤਾਂ ਦੇ ਮਾਰੇ ਪਿਆ ਫਿਰ ਮੈਂ ਤਾਂ ਐਂ ਸੋਚੀ ਜਾਣਾ 10,000 ਤੇ ਕਿੰਨਾ ਕੁ ਟਾਈਮ ਧੱਕੇ ਖਾਈ ਜਾਵਾਂਗੇ 10,000 ਦੇ ਵਿੱਚੋਂ 3,000 ਦਾ ਤਾਂ ਸਾਡਾ ਸੌਦਾ ਹੈ 2-3,000 ਦਾ ਮੈਂ ਪੈਟਰੋਲ ਫੂਕ ਦੇਣਾ 4,000 ਕਲ ਯਾਰ ਕਿਹੜੇ ਮਹਿਲ ਪਾ ਦਾਂਗੇ ਬਾਕੀ ਬਾਈ ਧੰਨਾ ਤੂੰ ਤੇਰਾ ਤਾਂ ਵਿਆਹ ਹੋਇਆ ਵਾ ਮੇਰੇ ਨਾਲੋਂ ਜ਼ਿੰਮੇਦਾਰੀ ਡਬਲ ਆ ਯਾਰ ਬਾਈ ਤੂੰ ਕਿਵੇਂ ਮੈਨੇਜ ਕਰਦਾ ਸਾਰਾ ਕੁਛ ਬਾਈ ਨਾ ਗਰੀਬੀ ਆ ਨਾ ਜਿਹੜੀ ਇਹ ਸਾਲੀ ਬਹੁਤ ਕੁੱਤੀ ਚੀਜ਼ ਆ ਮੈਂ ਮਾਂ ਨੂੰ ਬਥੇਰਾ ਕਿਹਾ ਸੀਗਾ ਵੀ ਮੈਂ ਵਿਆਹ ਨਹੀਂ ਕਰਾਉਣਾ ਹਜੇ ਮੇਰਾ ਨਾ ਧੱਕੇ ਨਾਲ ਵਿਆਹ ਕਰਵਾ ਗਈ ਉਹ ਆਪ ਤਾਂ ਮੈਨੂੰ ਇਕੱਲੇ ਨੂੰ ਛੱਡ ਕੇ ਵਗੀ ਮੈਨੂੰ ਇੱਥੇ ਛੱਡ ਗਈ ਮਰਨ ਨੂੰ ਰੋਜ਼ ਮਰਦਾ ਹਾਂ ਬਾਈ ਮੈਂ ਹੁਣ ਤਾਂ ਨਾ ਬਾਈ ਮਾਂ ਦੀ ਗੋਦੀ 'ਚ ਸਿਰ ਰੱਖ ਕੇ ਰੋਣ ਨੂੰ ਦਿਲ ਕਰਦਾ ਉਹ ਵੀ ਨਹੀਂ ਰੋ ਸਕਦਾ ਯਾਰ ਮੈਂ ਤਾਂ ਜੱਗੀ ਕਾਹਨੂੰ ਯਾਰ ਇਮੋਸ਼ਨਲ ਹੋਈ ਜਾਣਾ ਹੈਗਾ 3,000 ਹਜੇ ਜੇ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜਿੰਨੇ ਕੁ ਯੋਗਾ ਹੈਗਾ ਖੜੂ ਯਾਰ ਬਾਈ ਤੇਰੇ ਨਾਲ ਬਾਕੀ ਬਾਈ ਆਪਾਂ ਨੂੰ ਹਾਲਾਤਾਂ ਨੇ ਘੱਟ ਸਾਲਾ ਗਰੀਬੀ ਨੇ ਜ਼ਿਆਦਾ ਮਾਰ ਰੱਖਿਆ ਜੇ ਉਦੋਂ ਤੇਰੇ ਕੋਲ ਪੈਸੇ ਹੁੰਦੇ ਨਾ ਸ਼ਾਇਦ ਅੱਜ ਤੇਰੀ ਮਾਂ ਜੂਗੀ ਹੁੰਦੀ ਇਸੇ ਗੱਲ ਦਾ ਤਾਂ ਰੋਣਾ ਆ ਬਾਈ ਮਾਂ ਨਹੀਂ ਰਹੀ ਜੇ ਉਹ ਅੱਜ ਜਿਉਂਦੀ ਹੁੰਦੀ ਨਾ ਤਾਂ ਹੌਂਸਲਾ ਹੀ ਹੋਰ ਹੋਣਾ ਸੀਗਾ ਹੁਣ ਤਾਂ ਯਾਰ ਦੁਨੀਆ ਜਿੱਤਣ ਦੀ ਵੀ ਨਾ ਖਾਹਿਸ਼ ਸਾਲੀ ਮਰ ਜੇ ਗਈ ਕਿਹਦੇ ਲਈ ਕੁਛ ਕਰਕੇ ਦਿਖਾਈਏ ਕਿਹਦੇ ਲਈ ਕਮਾਈਏ ਜਿਹਨੂੰ ਕੁਛ ਕਰਕੇ ਦਿਖਾਉਣਾ ਸੀ ਉਹ ਤਾਂ ਗਰੀਬੀ 'ਚ ਮਰ ਗਈ ਉਹ ਜੋ ਹੋਣਾ ਸੀ ਨਾ ਉਹ ਤਾਂ ਹੁਣ ਹੋ ਗਿਆ ਹੁਣ ਉਹਨੂੰ ਕੁਛ ਕਰਕੇ ਦਿਖਾ ਜਿਹਨੂੰ ਵਿਆਹ ਕੇ ਲਿਆ ਉਹਨੂੰ ਦੇਖ ਕੇ ਤਾਂ ਨਾ ਬਾਈ ਮੈਨੂੰ ਆਪਣੇ ਆਪ 'ਤੇ ਸ਼ਰਮ ਆਉਂਦੀ ਆ ਉਹ ਹਸਮੁੱਖ ਆ ਜ਼ਿੰਦਗੀ ਨੂੰ ਮਾਨਣਾ ਜਾਣਦੀ ਆ ਮੈਂ ਨਿਕੰਮਾ ਉਹਦੇ ਪੱਲੇ ਪੈ ਗਿਆ ਯਾਰ ਮੈਥੋਂ ਤਾਂ ਉਹਦੇ ਸ਼ੌਂਕ ਵੀ ਨਹੀਂ ਪੂਰੇ ਹੁੰਦੇ ਜੇ ਕਿਸੇ ਦੁਕਾਨ 'ਚ ਜਾਂਦਾ ਨਾ ਪਹਿਲਾਂ ਸਾਲਾ ਆਪਣਾ ਬਟੂਆ ਫਰੋਲਣਾ ਸ਼ੁਰੂ ਕਰ ਦਿੰਦਾ ਵੀ ਕਿੰਨੇ ਪੈਸੇ ਨੇ ਮੇਰੇ ਕੋਲ ਕਿੰਨੇ ਨਹੀਂ ਇੱਕ ਚੀਜ਼ ਲੈਣ ਲਈ ਨਾ 100 ਵਾਰੀ ਸੋਚਣਾ ਪੈਂਦਾ ਆ ਆਪ ਕੱਪੜੇ ਲਏ ਨੂੰ ਮੈਨੂੰ 2 ਸਾਲ ਹੋ ਗਏ ਹੁਣੇ ਵਿਆਹ ਵੇਲੇ ਦੇ ਕੱਪੜੇ ਲਏ ਹੋਏ ਨੇ ਆਹ ਜੁੱਤੀ ਵੀ ਇੱਕੋ ਪਾਉਂਦਾ ਆ 3-4 ਵਾਰੀ ਗਠਾ ਲਈ ਇਹੀ ਓਏ ਮੈਂ ਸਮਝ ਸਕਦਾ ਗਰੀਬੀ ਸਾਲੀ ਕੀ ਚੀਜ਼ ਆ ਕਿਉਂਕਿ ਗਰੀਬੀ ਵੀ ਉਹੀ ਸਮਝ ਸਕਦਾ ਜੋ ਇਸ ਦੌਰ 'ਚੋਂ ਲੰਘਿਆ ਹੋਵੇ ਕੋਈ ਗੱਲ ਨਹੀਂ ਬਾਈ
ਆਪਣਾ ਵੀ ਟਾਈਮ ਆਊਗਾ। ਬਾਈ ਇੱਕ ਗੱਲ ਦੱਸਾਂ, ਅੱਜ ਨਾ ਬਿਜਲੀ ਦਾ ਬਿੱਲ ਆਇਆ ਘਰੇ, ਉਹ ਬਿਜਲੀ ਦਾ ਬਿੱਲ ਦੇਖ ਕੇ ਨਾ ਮੈਨੂੰ ਗੁੱਸਾ ਚੜ ਗਿਆ, ਉਹ ਗੁੱਸਾ ਨਾ ਮੈਂ ਸਾਰਾ ਤੇਰੀ ਪਰਛਾਈ ਤੇ ਤਾਰਤਾ ਵਿਚਾਰੀ ਤੇ। ਉਹਦੀ ਕੀ ਗਲਤੀ ਆ ਦੱਸ, ਆ ਗਰੀਬੀ ਇਹੋ ਜਿਹੇ ਕੰਮ ਕਰਾਉਂਦੀ ਆ ਬਾਈ, ਆਪਾਂ ਨੂੰ ਗਰੀਬੀ ਨੇ ਵੀ ਹਾਲਾਤਾਂ ਨੇ ਵੀ ਦੋਨਾਂ ਨੇ ਮਾਰ ਰੱਖਿਆ। ਇੰਨਾ ਸ਼ੁਕਰ ਅੱਜ ਆ ਫੈਕਟਰੀ ਵਾਲਿਆਂ ਨੇ ਜੈਕਟ ਜੀ ਦੇ ਤੀ, ਨਹੀਂ ਮੈਂ ਤਾਂ ਐਂ ਸੋਚ ਰਿਹਾ ਸੀ ਵੀ ਠੰਡ ਕਿਵੇਂ ਲੱਗੂਗੀ, ਕੱਪੜਾ ਲੀੜਾ ਨਹੀਂ ਸੀ ਕੋਈ ਪਾਉਣ ਲਈ। ਉਹ ਤਾਂ ਨਾ ਯਾਰ ਆ ਕਹੇ ਜਿਹੀਆਂ ਗੱਲਾਂ ਛੇੜ ਕੇ ਬਹਿ ਗਿਆ, ਮੇਰੀ ਤਾਂ ਸਾਰੀ ਪਿੱਤੀ ਤਾਰਤੀ। ਉਹ ਚੱਲ ਘਰ ਨੂੰ ਚੱਲੀ ਓਏ, ਤੈਨੂੰ ਤਾਂ ਭਰਜਾਈ ਡੀਕਦੀ ਹੋਣੀ, ਉੱਪਰੋਂ ਤਾਂ ਸ਼ਿਫਟ ਵੀ ਕੱਲ੍ਹ ਡਬਲ ਲਾਈ ਆ, ਥੱਕ ਗਿਆ ਹੋਏਗਾ। ਕੰਮ ਨਾਲ ਨਹੀਂ ਥੱਕਦਾ ਬਾਈ ਮੈਂ, ਮੈਨੂੰ ਤਾਂ ਨਾ ਸਾਲੀ ਗਰੀਬੀ ਥਕਾ ਰਹੀ ਆ। ਉਹ ਚੱਲ ਛੱਡ ਓਏ, ਹਾਲਾ ਪੈ ਕੇ ਜਿਹੜਾ ਰਹਿ ਗਿਆ ਇੱਕ ਮਾਰ। ਅੱਜ ਕਿੱਦਾਂ ਦਾ ਰਿਹਾ ਦਿਨ? ਠੀਕ ਸੀ, ਬਿਜ਼ੀ ਵੀ ਸੀ। ਤੁਸੀਂ ਡਰਿੰਕ ਕੀਤੀ ਹੈ? ਨਹੀਂ। ਹਾਂ ਯਾਰ ਪੀ ਲਈ ਸੀ ਮੈਂ ਅੱਜ, ਮਨ ਹਲਕਾ ਕਰਨ ਵਾਸਤੇ। ਮਨ ਹਲਕਾ ਕਰਨ ਵਾਸਤੇ? ਮਨ ਨੂੰ ਕੀ ਹੋਇਆ? ਮੈਨੂੰ ਨਾ ਮੰਮੀ ਦੀ ਬਹੁਤ ਯਾਦ ਆ ਰਹੀ ਸੀ ਅੱਜ, ਬਸ ਉਦਾਂ ਹੀ ਬੈਠੇ ਬੈਠੇ ਅੱਜ ਮੂਡ ਜਿਹਾ ਬਣ ਗਿਆ। ਕੱਲ ਸਵੇਰ ਦੇ ਲਈ ਸੋਰੀ। ਉਹ ਕੋਈ ਨਹੀਂ, ਐਨੀ ਟੈਨਸ਼ਨ ਕਿਉਂ ਲਈ ਆ ਤੂੰ? ਅੱਛਾ ਕੱਲ ਸੰਡੇ ਆ, ਆਪਾਂ ਚੱਲੀਏ ਕਿੱਥੇ? ਸ਼ਾਪਿੰਗ ਜੋ ਤੁਸੀਂ ਕਿਹਾ ਸੀ। ਨਹੀਂ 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 ਹਜੇ ਨਹੀਂ, ਆਪਾਂ ਅਗਲੇ ਹਫਤੇ ਚੱਲਦੇ ਆ, ਕੱਲ ਨੂੰ ਨਹੀਂ। ਪਰ ਕਿਉਂ, ਕੱਲ ਨੂੰ ਕੀ ਆ? ਕੱਲ ਨੂੰ ਯਾਰ ਮੈਨੂੰ ਇੱਕ ਕੰਮ ਆ ਬੜਾ ਜ਼ਰੂਰੀ, ਤੇ ਉੱਥੇ ਮੈਂ ਜਾਣਾ ਆ। ਓਕੇ ਚਲੋ ਕੋਈ ਗੱਲ ਨਹੀਂ, ਅਗਲੇ ਹਫਤੇ ਚੱਲਦੇ ਆ। ਵੈਸੇ ਜਸ ਇੱਕ ਗੱਲ ਪੁੱਛਾਂ ਤੈਨੂੰ। ਹਾਂਜੀ। ਯਾਰ ਤੈਨੂੰ ਕਦੇ ਇੱਦਾਂ ਦਾ ਨਹੀਂ ਲੱਗਦਾ ਵੀ ਮੈਂ ਤੇਰੇ ਸ਼ੌਂਕ ਨਹੀਂ ਪੂਰੇ ਕਰ ਰਿਹਾ ਜਾਂ ਤੇਰੀਆਂ ਡਿਮਾਂਡਾਂ ਨਹੀਂ ਪੂਰੀਆਂ ਕਰ ਰਿਹਾ? ਤੁਸੀਂ ਇੱਦਾਂ ਕਿਉਂ ਸੋਚ ਰਹੇ ਹੋ? ਯਾਰ ਮੈਨੂੰ ਕਦੇ ਕਦੇ ਇੱਦਾਂ ਹੀ ਲੱਗਦਾ ਆ ਵੀ ਸ਼ਾਇਦ ਜੋ ਤੂੰ ਚਾਹੁੰਦੀ ਆ ਉਹ ਚੀਜ਼ਾਂ ਮੇਰੇ ਤੋਂ ਹੋ ਨਹੀਂ ਰਹੀਆਂ ਤੇਰੇ ਲਈ। ਤੁਸੀਂ ਨਾ ਐਵੇਂ ਬੇਫਾਲਤੂ ਜਿੰਨਾ ਜ਼ਿਆਦਾ ਸੋਚ ਰਹੇ ਹੋ, ਨਾਲੇ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਇੰਨਾ ਚੰਗਾ ਹਮਸਫ਼ਰ ਮਿਲਿਆ ਜੋ ਮੇਰੀ ਹਰ ਛੋਟੀ ਛੋਟੀ ਚੀਜ਼ ਦਾ ਇੰਨਾ ਖਿਆਲ ਰੱਖਦਾ। ਮੈਨੂੰ ਦੁਨਿਆਵੀ ਚੀਜ਼ਾਂ ਤੋਂ ਕੋਈ ਮੋਹ ਨਹੀਂ ਹੈਗਾ ਸੱਚੀ। ਸਰ ਨਿਊਜ਼ ਪੇਪਰ 'ਚ ਐਡ ਦੇਖੀ ਸੀ ਤੁਹਾਡੀ। ਹਾਂਜੀ, ਕੀ ਕੁਆਲੀਫਿਕੇਸ਼ਨ ਆ ਤੁਹਾਡੀ? ਸਰ ਮੇਰੀ ਮਾਸਟਰ ਕੀਤੀ ਹੋਈ ਹੈ ਜੀ ਪੰਜਾਬੀ ਯੂਨੀਵਰਸਿਟੀ ਤੋਂ ਅਤੇ ਗ੍ਰੈਜੂਏਸ਼ਨ ਖਾਲਸਾ ਕਾਲਜ ਪਟਿਆਲਾ ਤੋਂ ਜੀ। ਗੁੱਡ, ਹੁਣ ਕੀ ਕਰਦੇ ਹੋ? ਮੈਂ ਪੈਪਸੀਕੋ ਫੈਕਟਰੀ 'ਚ ਜੋਬ ਕਰਦਾ ਜੀ, ਚਿਪਸ ਪੈਕਿੰਗ 'ਚ। ਉੱਥੇ ਕਿੰਨੀ ਸੈਲਰੀ ਹੈ ਤੁਹਾਡੀ? 10,000 ਬਣ ਜਾਂਦਾ ਜੀ ਜੇ ਰੈਗੂਲਰ ਜਾਂਦੇ ਰਹੀਏ, 8 ਘੰਟੇ ਦੀ ਸ਼ਿਫਟ ਹੁੰਦੀ ਆ। ਓਕੇ, ਹੁਣ ਛੱਡਣੀ ਹੋ ਜੋਬ? ਨਹੀਂ ਸਰ, ਉਹ ਵੀ ਰੱਖੂੰਗਾ ਜੀ, ਹੁਣ ਨਾ ਜੀ 10,000 ਨਾਲ ਮੇਰਾ ਘਰ ਨਹੀਂ ਚੱਲਦਾ ਜੀ। ਪਰ ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੀ ਜੋਬ ਇਹ ਪੂਰੀ ਇਮਾਨਦਾਰੀ ਨਾਲ ਕਰੂੰਗਾ ਜੀ ਤੁਹਾਡੇ ਕੋਲ। ਸੋਰੀ, ਮੈਂ ਜਾਂ ਤੈਨੂੰ ਇਹ ਜੋਬ ਨਹੀਂ ਦੇ ਸਕਦਾ ਕਿਉਂਕਿ ਰਾਤ ਨੂੰ ਤੋਂ ਥੱਕ ਕੇ ਆਇਆ ਕਰੇਗਾ ਅਤੇ ਹੋਰ ਇੱਧਰ ਤੋਂ ਫਿਰ ਉਹ ਐਨਰਜੀ ਨਹੀਂ ਲੱਗਣੀ ਜਿਹੜੀ ਮੈਨੂੰ ਚਾਹੀਦੀ ਹੈ। ਸਰ ਪਲੀਜ਼ ਇੱਦਾਂ ਨਾ ਕਰੋ ਜੀ, ਮੈਂ ਤੁਹਾਡੇ ਕੋਲ ਬਹੁਤ ਉਮੀਦਾਂ ਲੈ ਕੇ ਆਇਆ। ਐਕਚੁਅਲ 'ਚ ਨਹੀਂ, ਮੇਰਾ ਨਵਾਂ ਨਵਾਂ ਵਿਆਹ ਹੋਇਆ ਅਤੇ ਖਰਚੇ ਬਹੁਤ ਵੱਧ ਗਏ ਜੀ। ਸਰ ਇੱਦਾਂ ਨਾ ਕਰੋ ਜੀ, ਪਲੀਜ਼ ਰੱਖ ਲਓ ਜੀ। ਚੱਲ ਯਾਰ ਫਿਰ ਤੂੰ ਇੱਦਾਂ ਕਰ, ਤੂੰ ਉੱਧਰੋਂ ਜੋਬ ਛੱਡ ਦੇ, ਠੀਕ ਹੈ? ਮੈਂ ਤੈਨੂੰ ਉਰੇ 15,000 ਦੇ ਜਾਊਂਗਾ, ਤੂੰ ਫੁੱਲ ਟਾਈਮ ਜੋਬ ਕਰ ਲੈ, ਮੈਂ ਬਸ ਇੰਨਾ ਕੀ ਕਰ ਸਕਦਾ ਤੇਰੇ ਲਈ। ਠੀਕ ਆ ਸਰ, ਮੈਂ ਕਦੋਂ ਤੋਂ ਆਵਾਂ ਜੀ? ਫਿਰ ਇੱਦਾਂ ਕਰ, ਤੂੰ ਪਰਸੋਂ ਤੋਂ ਆ ਜਾ, 1 ਤਰੀਕ ਤੋਂ ਜੁਆਇਨ ਕਰ ਲੈ। ਓਕੇ ਸਰ, ਥੈਂਕ ਯੂ ਜੀ। ਵੈਸੇ ਚੰਗਾ ਕੀਤਾ ਤੁਸੀਂ ਉਹ ਫੈਕਟਰੀ ਵਾਲੀ ਜੋਬ ਛੱਡਤੀ, ਬੜਾ ਹਾਰਡ ਵਰਕ ਸੀ ਉਹਦੇ 'ਚ, ਪਰ ਹੁਣ ਆਫਿਸ ਵਾਲੀ ਜੋਬ ਵਧੀਆ। ਨਾਲੇ ਐਤਕੀ ਬਿਜਲੀ ਦਾ ਬਿੱਲ ਵੀ 7500 ਰੁਪਏ ਆਇਆ, ਇੰਨਾ ਕਿਵੇਂ ਆ ਗਿਆ? ਉਹ ਪਿਛਲੀ ਵਾਰੀ 4500 ਜਿਹੜਾ ਬਿੱਲ ਦਾ ਸੀਗਾ ਉਹ ਮੈਂ ਭਰਿਆ ਨਹੀਂ ਸੀਗਾ, ਇਸ ਵਾਰੀ ਉਹ ਪਿਛਲਾ ਵੀ ਲੱਗ ਕੇ ਵਿੱਚ ਆ ਗਿਆ, ਪਰ ਹੁਣ ਤੂੰ ਟੈਨਸ਼ਨ ਨਾ ਲੈ, ਮੈਂ ਭਰਤਾ ਉਹ। ਅੱਛਾ, ਵੈਸੇ ਅੱਜ ਤੁਸੀਂ ਮੈਨੂੰ ਕੀ ਦਿਵਾ ਰਹੇ ਹੋ? ਕੀ ਲੈਣਾ ਇਹਨਾਂ ਨੇ, ਸੂਟ ਤੇ ਜੁੱਤੀ ਉਹ ਲੈਣੀ ਆ? ਹਾਂਜੀ, ਪਰ ਨਾਲ ਇੱਕ ਪਰਸ ਵੀ ਲੈਣਾ ਆ। ਚੱਲ ਫਿਰ ਆ ਜਾ, ਤੈਨੂੰ ਪਹਿਲਾਂ ਪਰਸ ਦਵਾਨਾ।
ਕਿੰਨੇ ਦਾ ਹੈ ਭਾਈ? 850 ਦਾ। ਵੀਰੇ ਉਹ ਸਾਹਮਣੇ ਨਾ ਔਰੇਂਜ ਸੂਟ ਲਿਆ ਸੀਗਾ, ਉਹ ਕਿੰਨੇ ਦਾ ਆ? ਵੀਰੇ 3000 ਦਾ। ਚਲੋ ਵੀਰੇ ਕੋਈ ਗੱਲ ਨਹੀਂ, ਦੇ ਦਿਓ ਤੁਸੀਂ। थैंक यू भाई। ओहो इन्हें भी हुणे टुटना थी, आ हुणे टुटी आ। कोई नहीं मैनू हुणे गठा लैना। आ जा, की हो गया तेनू? गुस्से का तो हो रही है। चलो मेरे नाल। ओ मेरी गल सुन, 2 मिनट लगने ने, मैं इत्थों गठा लैना, तू खड़े इत्थे। चुपचाप चलो मेरे नाल। ਵੀਰ ਜੀ ਇਹਨਾਂ ਦੇ ਲਈ ਸ਼ੂਜ਼ ਦਿਖਾਇਓ। ਮੈਨੂੰ ਸ਼ਰਮ ਆ ਰਹੀ ਹੈ ਖੁਦ ਤੇ, ਮੈਂ ਤੁਹਾਡਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ। ਤੁਸੀਂ ਮੇਰੀ ਖੁਸ਼ੀਆਂ ਦੇ ਲਈ ਆਪਣੀ ਜ਼ਰੂਰਤਾਂ ਤੱਕ ਕੁਰਬਾਨ ਕਰਦੇ ਰਹੇ। ਜਸ ਮੇਰੀ ਖੁਸ਼ੀ ਤਾਂ ਤੂੰ ਹੀ ਆ, ਜੇ ਤੂੰ ਖੁਸ਼ ਆ ਤਾਂ ਮੈਂ ਖੁਸ਼ ਆ। ਪਰ ਮੈਂ ਤਾਂ ਖੁਸ਼ ਨਹੀਂ ਆ। ਬਸ ਹੁਣ ਜਦੋਂ ਤੱਕ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੋ ਜਾਂਦੇ ਨਾ, ਉਦੋਂ ਤੱਕ ਕੋਈ ਸ਼ੋਪਿੰਗ ਨਹੀਂ। ਨਾਲੇ ਅੱਜ ਤੱਕ ਤੁਸੀਂ ਮੈਨੂੰ ਸ਼ੋਪਿੰਗਸ ਕਰਾਉਂਦੇ ਰਹੇ ਹੋ ਨਾ, ਅੱਜ ਮੈਂ ਤੁਹਾਨੂੰ ਕਰਾਂਗੀ। ਬਸ ਆਹ ਸ਼ੂਜ਼ ਖਰੀਦਣ ਤੋਂ ਬਾਅਦ ਆਪਾਂ ਪੱਗਾਂ ਵਾਲੀ ਦੁਕਾਨ 'ਤੇ ਚੱਲਾਂਗੇ, ਅੱਜ ਇਹਦੀ ਸੋਹਣੀ 'ਚ ਪੱਗ ਲੈ। ਆਹ ਦੇਖੋ ਸਰ, ਦਿਖਾ ਦਿਓ। ਭਾਈ ਮਹਿੰਗੇ ਹੋਣਗੇ ਯਾਰ। ਨਹੀਂ 850 ਤੱਕ ਹੈ, ਪਾ ਕੇ ਦੇਖ, ਬਹੁਤ ਅੱਛੇ ਬੂਟ ਹੈ। ਹਾਂਜੀ ਦੋਸਤੋ, ਕਿੱਦਾਂ ਲੱਗਿਆ ਤੁਹਾਨੂੰ ਇਹ ਇਮੋਸ਼ਨਲ ਕਨਸੈਪਟ? ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਡੇ ਲਈ ਇੱਦਾਂ ਦੇ ਕਨਸੈਪਟ ਲੈ ਕੇ ਆਈਏ ਜਿਹੜੇ ਸਮਾਜ ਨਾਲ ਰਿਲੇਟ ਕਰਨ। ਲਾਈਕ ਜਿੱਦਾਂ ਇਹ ਕਨਸੈਪਟ ਸੀਗਾ, ਹੈ ਨਾ, ਕਿ ਹਰ ਇੱਕ ਬੰਦਾ ਆਪਣੀ ਘਰਵਾਲੀ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨ ਬਾਰੇ ਸੋਚਦਾ ਆ, ਅਤੇ ਉਹਦੇ ਹਾਲਾਤ ਆਪਦੇ ਕਿਵੇਂ ਦੇ ਹੁੰਦੇ ਨੇ ਉਹ ਖੁਦ ਹੀ ਜਾਣਦਾ ਹੁੰਦਾ ਜਾਂ ਉਹ ਰੱਬ ਜਾਣਦਾ ਹੁੰਦਾ ਆ, ਪਰ ਉਹ ਫਿਰ ਵੀ ਆਪਣੇ ਆਪ ਨੂੰ ਵਧੀਆ ਸਾਬਤ ਕਰਦਾ ਆਪਣੇ ਪਰਿਵਾਰ ਅੱਗੇ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ, ਹੈ ਨਾ। ਸੋ ਇਹ ਸਭ ਕੁਝ ਅਸੀਂ ਇਸ ਵੀਡੀਓ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਇਸੇ ਦੇ ਨਾਲ ਅਸੀਂ ਹੁਣ ਅਗਲਾ ਕਨਸੈਪਟ ਆ ਜਿਹੜਾ ਉਹ ਇੱਕ ਹੋਰ ਬੜਾ ਰਿਲੇਟੇਬਲ ਕਨਸੈਪਟ ਲੈ ਕੇ ਆ ਰਹੇ ਹਾਂ। ਕਿਵੇਂ ਜਿਵੇਂ ਹਰ ਇੱਕ ਜਿੱਦਾਂ ਮੇਰਾ ਡ੍ਰੀਮ ਸੀਗਾ ਕਿ ਮੇਰੇ ਕੋਲ ਇੱਕ ਵਧੀਆ ਘਰ ਹੋਵੇ, ਹੈ ਨਾ, ਇੱਦਾਂ ਹੀ ਹਰੇਕ ਮੁੰਡੇ ਦਾ ਮਤਲਬ ਇਹ ਪੱਕਾ ਸੁਪਨਾ ਹੁੰਦਾ ਹੀ ਆ ਕਿ ਮੇਰੇ ਕੋਲ ਇੱਕ ਵਧੀਆ ਕਾਰ ਹੋਵੇ। ਸੋ ਅਗਲਾ ਕਨਸੈਪਟ ਆ ਜਿਹੜਾ ਉਹਦਾ ਨਾਮ ਆ ਕਾਰ ਦਾ ਸੁਪਨਾ। ਉਹ ਵੀਡੀਓ ਤੁਹਾਨੂੰ ਇੰਨੀ ਕੁ ਵਧੀਆ ਲੱਗੂਗੀ ਕਿ ਮਤਲਬ ਤੁਸੀਂ ਸਵਾਦ ਲਓਗੇ ਉਸ ਵੀਡੀਓ ਨੂੰ ਦੇਖ ਕੇ, ਤੁਹਾਨੂੰ ਬਹੁਤ ਘੈਂਟ ਲੱਗੂਗੀ। ਸੋ ਸਾਰਿਆਂ ਨੇ ਕਿਸੇ ਨੇ ਮਿਸ ਨਹੀਂ ਕਰਨੀ ਉਹ ਵੀਡੀਓ, 2 ਕੁ ਦਿਨ ਦੇ ਅੰਦਰ ਅੰਦਰ ਆ ਜੂਗੀ।
सो प्यार बनाई रखो क्योंकि असी थोड़े लिए इन सोहनिया सोहनिया वीडियोज लेके आने तुम बस इन्हों लाइक कर दिया करो इन्हों शेयर कर दिया करो अगे कॉमेंट्स कर दिया करो बस यही आस मेहनत कर रहे हैं तुम बस सानू आ सबसक्राइब जहाँ बटन दब के आ बैल आइकन दब के सानू सपोर्ट दिखाया करो सानू यही सपोर्ट चाहिए थोड़े वालों बाकी मिलते हैं थोनू हूँ अगली वीडियो के नाल कार दा सुफना दे नाल दो दिनों दे विच सो प्यार बनाई रखो सत श्री अकाल।